ਅੱਜ ਦਾ ਵਲੋਗ ਕਰਦੇ ਹਾਂ ਸਟਾਰਟ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੀ ਮੋਟਰਸਾਈਕਲ ਨੂੰ ਧਵਾਉਣਾ, ਨਾਲੇ ਉਹਦੇ ਸਟੀਕਰ ਲਵਾਉਣੇ ਆ, ਹੈਡਲਾਈਟ ਤੇ ਬੈਕ ਲਾਈਟ ਤੇ ਨਾਲੇ ਟੈਂਕੀ ਤੇ। ਚਲੋ ਜਾਂਦੇ ਹਾਂ ਨਾਲੇ ਦੁਕਾਨ ਤੇ, ਨਾਲੇ ਇਹਨੂੰ ਵਾਸ਼ ਕਰਵਾਉਂਦੇ ਆ ਤੇ ਫਿਰ ਤੁਹਾਨੂੰ ਦੁਕਾਨ ਤੇ ਜਾ ਮਿਲਦੇ। ਜੀ ਮੋਟਰਸਾਈਕਲ ਦੀ ਦੁਕਾਨਾਂ ਪਹੁੰਚ ਗਏ, ਇੱਥੋਂ ਧਵਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਮੋਟਰਸਾਈਕਲ ਧੋਂਦੇ ਹੋਏ। मोटरसाइकिल धोती धुप गई है तो हूँ कपड़ा वड़न दे भाई, फिर लै चलते हैं इनू अगे। फिर जा जाना इनू स्टीकर लवाने आ भाई ने अकैडमी जाना सी, ये इत्थे ही रहू अज। हुण ये मोटरसाइकिल धवा के फिर वापस स्टीकर ही लगा के गड्डी नूं स्टीकर लवाने आ। ਲਿਆਉਂਦੇ ਨਹੀਂ ਮੈਂ ਕਦੀ ਵੈਸੇ ਤੂੰ ਬੂਟੇ ਵੀ ਲਾ ਦੇ ਨਵੇਂ ਮਾਡਲ ਲਾਉਣੇ ਤੇ ਹੋਈ ਸੀ ਪਰ ਕਿ ਮੋਟਰਸਾਈਕਲ ਆਪਣੀ ਹੈ ਨਾ ਜਦੋਂ ਕਹਿੰਦਾ ਨਹੀਂ ਹੁੰਦਾ ਜਿਹਨੇ ਨਹੀਂ ਬਣਾ ਦੇ ਦਾਦੇ ਨੇ ਕਰਦੇ ਨਾ ਹੁਣ ਜੀ ਝਾੜ ਆ ਗਏ ਸੀ ਤੇ ਝਾੜ ਆ ਕੇ ਹੀ ਅਸੀਂ ਵਾਲਿਆਂ ਦਿੱਤੀਆਂ ਸੇਵੀਆਂ ਖਾਂਦੇ ਤੇ ਤੁਹਾਨੂੰ ਦੱਸਦੇ ਕਿੱਦਾਂ ਦੀਆਂ ਬਣੀਆਂ ਵਾ। ਆ ਜੀ ਸੇਵੀਆਂ ਤੇਰਾ ਗਰਮ ਆ, ਠੰਡੀਆਂ ਹੋ ਲੈਣ ਦਿਓ ਫਿਰ ਖਾ ਚੈੱਕ ਕਰਦੇ। ਮਜ਼ੇਦਾਰ।